बिस्मिल्लाहिर्रहमानिर्रहीम, अस्सलाम वालेकुम। वालेकुम अस्सलाम, वालेकुम अस्सलाम, वालेकुम अस्सलाम। अगर तुसी साडा चैनल सब्सक्राइब नहीं किया कर लियो। सफर से जा रहे हैं, जितों भी जाओ माने दी दुआ खैर। कपड़े नाल टंगाए से कह रहे कि बाजी के कपड़े महंगे कपड़े जल जाएंगे। मैं फिर ना इतों रास्ता सैट करना से ना डिब्बा उच्चा सारा लग्या हो, इस करके मुतरी सूरज आ गया, सूरजमुखी आ वड्या गया। अस बीचों से जा रहे हैं सड़क बन रही करके। अली इतों पेट्रोल पवान के मैं जा रही हूँ थोड़ा अगे, कुछ शॉपिंग करनी है। अगर दुकाना खुली हुई कुछ टाइम सुबह सुबह का वा, और स्टोर भी खुला वा नाले। इतों बाजी दे ड्रॉप पता करने हैं, बाजी दे ड्रॉप बिल्कुल नहीं मिले ऑप्शन दी पूछा वा और नहीं मिले। और अपने वास्ते मैं कैब स्कून लिया वा, दुकाना सारिया बंद है। लेकिन फिलहाल मैं अगे जा रही हूँ एक बार, अल्लाह खैर करे। आबाजियाँ बुतलियाँ तो पसे आ, बाकी सारी गली जरा नाले बिल्कुल दुकाना बंद आ। देखना वा कुछ शॉपिंग करनी है, बिल्कुल दुकाना बंद आ, कोई दुकान नहीं खुली हैगी हले। वापसी जा रही हूँ शॉपिंग करनी से, लेकिन हूँ सुबह कर लाँगे वापसी। तो अली मैं थैला पकड़ाता अली पेट्रोल पवा के ना मेरे पीछे आ रहे थे, फिर शॉपिंग कर ली गई। लेकिन दुकाना बंद आ, सुबह सुबह का टाइम आ क्योंकि गर्मी बहुत ज़्यादा होंगी है ना। मैं क्या मैं बच्चों ले फ्रूट लिया ला और तुसी जरा ना उत्थे अगे आ जाओ, कहिंदे ठीक आ। बन चली आ प्यारी आ, बड़ी प्यारी ऐवें सीधे सीधे तरह गई है। कलोनी च जगह लैनी सी, लेकिन ये कहते मतलब जगह सही नहीं है, जगह सही नहीं है है मैं पता ना क्लेम वाली। मेरा फेवरेट सीन दरख्तों की मौज बड़ी है। भाई फ्याल दे कनोपी के उपर बैठते हैं, तो वाशरूम के उपर जे जगह वो उपर इन्होंने घर बनाया वा। माशाल्लाह अल्लाह पाक का शुक्र आ। कभी नहीं सोचा कि अल्लाह पाक मतलब इनिया रहमतों ना नवाजूगा, इन्नी साड़ी औकात नहीं सी जिन्ना अल्लाह पाक ने साड़ी औकात तो वध के दिता सानू। शुक्र अलहमदुलिल्लाह माँ बाप दियाँ दुआवां वा। अल्लाह पाक हुण भी घरों निकले अम्मा जी और बाजी दी लैके निकले हैं, और माँ बाप चाहे मेरा वा चाहे अली दा वा जिदा भी माँ बाप आ, माँ बाप की दुआ ना बंदा रंगिया जाता वा। तो यह सब जो नतीजा है माँ बाप दियाँ दुआवां वा। तो अल्लाह पाक ने कभी नहीं सोचा देखो इटा होना वेलियाँ शुरू करनियाँ, तो हौली हौली नाल सारा काम है। मेरी मदद शुक्र अल्लाह का ठीक है। मैं इन्ना अच्छा लगता, मैं कभी फ्रूट लैके आना हूँ कभी खाली नहीं आई, क्योंकि जिदा जिदा बच्चे अगर नसी आते आके लत्त फड़ती है ना, वहाँ छदके जाए बुबू छदकी जाए मेरा गुगा मेरा छुत्ती छाप खान ले फट है। माँ हूँ मैं ती ठीक है अच्छा, वो मुर्गियाँ
ਅਸੀਂ ਸੁਬਾ ਸੁਬਾ ਤੁਹਾਡੇ ਕੋਲ ਆ ਗਏ। ਤੇਰਾ ਤੇ ਅੰਮੀ ਦਾ ਪਤਾ ਕਰਨ ਆਏ ਆ ਅਸੀਂ। ਮਾਮੂ ਅਲੀ ਤੇਰਾ ਪਤਾ ਕਰਨ ਆਇਆ ਵਾ ਤੇ ਮੈਂ ਅੰਮੀ ਦਾ ਪਤਾ ਕਰਨ ਆਈ ਹਾਂ। ਹਾਂ ਦੇਖੋ ਚੱਕ ਨਹੀਂ ਹੁੰਦਾ ਮੈਨੂੰ ਦੇ ਦੇ, ਤੂੰ ਬਿਮਾਰ ਆ ਤੂੰ ਰਹਿੰਦੇ। ਮੇਰੇ ਪੁੱਤ ਕੋਲ ਤਾਂ ਚੱਕ ਹੀ ਨਹੀਂ ਹੁੰਦਾ, ਮੈਨੂੰ ਪਤਾ ਹੀ ਨਹੀਂ, ਮੇਰੀ ਧੀ ਠੀਕ ਨਹੀਂ ਹੈਗੀ। ਤੁਹਾਡੀ ਵਾਰਿਸ ਪਈ ਆ? ਸਾਡੇ ਨਹੀਂ ਪਈ ਆ, ਦੇਖੋ ਇੱਥੇ ਥੋੜ੍ਹਾ ਜਿਹਾ ਸ਼ਰਾਟਾ ਹੋਇਆ, ਤਾਂ ਹੀ ਆਪਣਾ ਸੜਕ 'ਤੇ ਆ ਰਹੇ ਸੀ ਨਾ, ਦਰਖਤ ਲੱਗੇ ਪੂਰੀ ਸੜਕ 'ਤੇ ਤਾਂ ਠੰਡੀ ਹਵਾ। ਅੱਛਾ ਸ਼ਿਵਾ ਨੇ ਕਿਹਾ ਮੈਨੂੰ ਸ਼ਾਪਰ ਪਕੜਾਓ, ਮੋਟਰਸਾਈਕਲ ਬਾਹਰ ਹੀ ਆ, ਇਹਦੇ ਨਾਲੋਂ ਫਰੂਟ ਅਤੇ ਦੂਸਰਾ ਕੀ ਦਵਾਈ ਮੇਰੀ ਇਹ ਉਤਾਰ ਲੈਂਦੇ, ਧੁੱਪ 'ਤੇ ਦਵਾਈ ਖਰਾਬ ਨਾ ਹੋ ਜਾਵੇ ਲਿਖਿਆ ਹੁੰਦਾ। ਬੱਚੋਂ ਕੀ ਪਹੁੰਚ ਸੇ ਦੂਰ ਰੱਖੇ ਹੈਂ। ਇਹ ਬੇਟਾ ਦਵਾਈ ਆ, ਇਹਦੇ ਵਿੱਚ ਤੁਹਾਡੀ ਚੀਜ਼ੀ ਆ। ਹਾਂਜੀ ਕੀ ਹਾਲ ਮਾਂ? ਜਦ ਕੇ ਉੱਠ ਗਈ ਗੁੱਗੀ, ਗੁੱਗੀ ਉੱਠ ਗਈ, ਗੁੱਗੀ ਨੂੰ ਚੁੱਕ ਲੈਂਦੇ ਆ। ਬੇਟਾ ਨੰਗੀ ਪੈਰੀ ਤਾਂ ਨਹੀਂ ਮੈਂ ਤੈਨੂੰ ਲੈ ਕੇ ਜਾਣਾ, ਮਿੱਠੂ ਬੰਦਾ ਬਿਮਾਰ ਹੋ ਜਾਂਦਾ ਵਾ। ਭਾਈ ਪਾਣੀ ਪਿਲਾ ਰਹੇ ਆ, ਅਬੂ ਜੀ ਇੱਧਰ ਪਾਣੀ ਪਿਲਾ ਰਹੇ ਆ, ਭਾਈ ਜਵੇਦ ਉੱਧਰੋਂ ਪਿਲਾ ਰਹੇ ਆ, ਕਿਉਂਕਿ ਆ ਜਾਨਵਰ ਨਾ ਫਿਰ ਸ਼ਰਾਰਤੀ ਆ ਅਤੇ ਉੱਧਰ ਲੈ ਕੇ ਜਾਓ ਤਾਂ ਨਾ। ਮੋਈਜ਼ ਆ ਜਾ ਮੇਰੇ ਲਾਲ, ਕੁੱਤਾ ਨਵੇਂ ਪੈ ਜੇ। ਮੋਈਜ਼ ਨੇ ਚੱਪਲ ਨਹੀਂ ਪਾਈ, ਡਾ ਸ਼ਰਾਰਤੀ ਮੋਈਜ਼ਾ। ਆ ਇੱਕ ਪੇਡੂ ਆ ਔਰ ਇੱਕ ਸ਼ਾਇਦ ਮਿਲਾਦ ਪਾਕ ਦਾ ਵਾ, ਇਹ ਵਾਲਾ ਛੋਟਾ ਜਿਹੜਾ ਕਰਨਾ ਦਾ ਦੂਸਰਾ ਵਾ। ਇਹ ਥੋੜ੍ਹੀ ਸਬਜ਼ੀ ਆ, ਇਹ ਮੈਂ ਇਹਨਾਂ ਨੂੰ ਪਾ ਦਿੰਦੀ ਹਾਂ। ਮੈਂ ਨਾ ਉੱਧਰ ਕੜਵਾਨੀ ਵਾਲੇ ਨਹੀਂ ਪਾਤੀ ਆ, ਲਸਣ ਦਾ ਗੰਢਾ ਨਾ ਫਸ ਜਾਵੇ ਤੁਹਾਡੇ। ਇਹ ਦੋ ਇਹ ਨਾ ਫਸ ਜਾਂਦੇ, ਛਿਲਕੇ ਇਹਨਾਂ ਨੂੰ ਪਾਤੇ। ਅੱਬੂ ਜੀ ਇਹਨਾਂ ਦੀ ਕੜਵਾਨੀ, ਟਾਈਮ ਨਾਲ ਅਸੀਂ ਆ ਗਏ ਸੀ, ਆਉਂਦਿਆਂ ਦੀ ਘਰ ਦੁਕਾਨਾਂ ਵੀ ਬੰਦ ਸੀ। ਸ਼ੁਭਾ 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 ਸ਼ੋਪਿੰਗ ਕਰਾਂਗੇ, ਤੁਹਾਡੀ ਬਾਅਦ 'ਚ ਪਈ ਲਾਤੀ। ਅਸੀਂ ਜਾ ਰਹੇ ਹਾਂ ਮਕਾਨਾਂ 'ਚੋਂ, ਕਬੂਤਰ ਕਿਹਦੇ ਆ? ਸੀਮਟ ਰੰਗ ਦੇ, ਥੋੜ੍ਹੇ ਪਤਾ ਨਹੀਂ ਲੱਗਦਾ ਤੁਹਾਡੇ। ਦੁਪਹਿਰ ਦਾ ਖਾਣਾ ਬਣਾਉਣਾ ਵਾ ਅਤੇ ਪਿਆਜ਼ ਇੱਧਰੋਂ ਖਤਮ ਹੋ ਗਏ। ਮੈਂ ਕਿਹਾ ਮੈਂ ਬਸ਼ ਤੂੰ ਨਾ ਜਾ, ਮੈਂ ਲੈ ਕੇ ਆਉਂਦੀ ਹਾਂ, ਨਾਲ ਮੇਰੇ ਜਾਂਦਾ ਮੋਈਜ਼। ਇਹ ਬਾਰਿਸ਼ ਤੋਂ ਜੀ ਬਾਲਣ ਰੱਖਿਆ ਹੋਇਆ ਵਾ, ਇੱਥੇ ਰੱਖ ਲਓ ਜਿੰਨੀ ਦੇਰ ਤੀਕਰ ਉਹ ਨਹੀਂ ਬਣਦਾ। ਬਈ ਪਿਆਜ਼ ਦਾ ਗਰਾਜ ਕੁਛ ਇਸ ਤਰ੍ਹਾਂ ਵਾ, ਸਾਡੇ ਦਿਨ ਮਹਿਮਾਨ ਆਏ ਸੀ, ਫਿਰ ਇੱਕੋ ਹੀ ਅਸੀਂ ਪਿੱਲਰ ਨਹੀਂ ਨਾ ਹੈ ਪਿੱਲਰ ਹੋ, ਬਈ ਪਿਆਜ਼ ਨਹੀਂ ਦਵਾਏ। ਬਈ ਪਿਆਜ਼ ਦੇ 3 ਗੱਡੀਆਂ ਇੱਥੇ ਗਰਾਜ ਖੜੀਆਂ ਹੋ ਸਕਦੀਆਂ, ਇਹ ਕਿ ਪਿੱਲਰ ਨਹੀਂ ਹੈ, ਟਰੈਕਟਰ ਵੀ ਕਾਰ ਵੀ ਖੜੀ ਹੋ ਸਕਦੀ ਆ। ਅੱਲਾ ਪਾਕ ਦੇਵੇ। ਮੋਈਜ਼ ਕਿਹੜੇ ਗੰਢੇ ਪਾਵਾਂ? ਆ ਪਾਵਾਂ ਆ ਕਿਹਦੇ ਆ? ਕਿਹੜੇ ਪਾਵਾਂ ਆ ਕਿਹਦੇ ਆ? ਆ ਤੁਹਾਡੇ ਆ? ਆ ਵੀ ਅੰਮੀ ਹੋਣਾ ਦੇ, ਉਹ ਵੀ ਅੰਮੀ ਹੋਣਾ ਦੇ ਆ। ਚੱਲ ਫਿਰ ਟੋਕਰੀ 'ਚ ਪਾਈਏ, ਸਾਫ਼ ਕਰ ਕਰਕੇ ਐਵੇਂ ਕਰ ਕਰਕੇ ਛਿਲਕੇ ਉਤਾਰ ਉਤਾਰ ਕੇ ਟੋਕਰੀ ਭਰ ਜਾਣੀ ਆ, ਫਿਰ ਦੋ ਦਿਨ ਲੰਘ ਜਾਣਗੇ। ਆ ਦੇਖੋ ਆ ਪਿਆਜ਼ ਖਰਾਬ ਹੋਇਆ, ਇਹਨੂੰ ਸਾਈਡ 'ਤੇ ਕਰ ਦਿਉ। ਉਹ ਪਨੀਰੀ ਨਾਲ ਪੂਰ ਹੋਏ, ਇੱਥੇ ਲੈ ਜਾਣੀ ਆਪਾਂ। ਹਾਂ ਦੇਖੋ ਕਿਹੜੇ ਕਿਹੜੇ ਗਲਨ ਦੇ ਗੰਢੇ। ਇਹ ਹੁਣ ਉਧਰ ਵੀ ਇੱਕ ਪਿਆਜ਼ ਚੁੱਕੋ। ਕੁੱਤੇ ਇੱਥੇ ਬੈਠਾ, ਮੈਨੂੰ ਨਾ ਕੁੱਤਾ ਪਵੇ। ਐਵੇਂ ਹੋਈਆਂ ਦਾ ਸਮਾਨ ਇੱਥੇ ਹੀ ਹਲੇ। ਪਿਆਜ਼ ਖਰਾਬ ਹੋਣ ਡੇ ਇਹਦੇ ਵਿੱਚ ਨਾ, ਕਾਫੀ ਪਿਆਜ਼ ਖਰਾਬ ਹੋਣ ਡੇ, ਅਤੇ ਮੈਂ ਜਾ ਕੇ ਮੇਰੇ ਨਾਲ ਦੱਸ ਇੱਧਰੋਂ ਦੀ ਜਿੱਧਰੋਂ ਦੀ ਆਪਾਂ ਆਏ ਹਾਂ। ਆ ਜਾ ਕੁੱਤੇ ਨੱਚ ਗਈ। ਇਹ ਦੇਖੋ ਸਾਰੇ ਮਿੱਟੀ ਨਾਲ ਪੂਰੇ ਗਏ ਆ, ਇਹ ਵੀ ਜਾ ਕੇ ਮੈਨੂੰ ਦੱਸਦੀ ਹਾਂ ਕਿ ਪਿਆਜ਼ ਤੁਹਾਡੇ ਖਰਾਬ ਹੁੰਦੇ ਆ, ਆਪਣਾ ਜਾ ਕੇ ਨਾ ਸਾਫ਼ ਕਰ ਲਓ। ਕਿਸ ਦਿਨ ਅਸੀਂ ਕੱਲ੍ਹ ਕੀਤੇ ਸੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਨਾ, ਫਿਰ ਸਾਫ਼ ਕਰਨੀ ਪੈਂਦੀ ਆ, ਪਿਆਜ਼ ਨਹੀਂ ਤਾਂ ਖਰਾਬ ਹੋ ਜਾਂਦੇ ਆ। ਅੱਛਾ ਜੀ, ਇਸ ਵਲੌਗ ਦਾ ਮੈਂ ਇੱਥੇ ਐਂਡ ਕਰਦੀ ਹਾਂ, ਅਤੇ ਅੰਮੀ ਜੀ ਨੂੰ ਅੱਗੇ ਨਾਲੋਂ ਕੋਈ ਫਰਕ ਆ, ਦਵਾਈ ਖਾ ਰਹੇ ਆ, ਲੰਬਾ ਤੰਦਰੁਸਤੀ ਦੇਵੇ। ਮੈਂ ਕਿਹਾ ਸਾਰੇ ਜਿਹੜਾ ਨਾ ਦੇਖ ਕੇ ਮੈਂ ਵੀ ਆਉਣਾ ਸੀ, ਫਿਰ ਮੇਰੀ ਮਜਬੂਰੀ ਸੀ ਦਵਾਈ ਲੈਣੀ ਸੀ, ਫਿਰ ਦੂਸਰੇ ਦਿਨ ਦਵਾਈ ਲੱਭੀ ਨਾ, ਫਿਰ ਲੈਣ ਗਏ, ਹਲੇ ਵੀ ਨਹੀਂ ਲੱਭੀ ਨਾ, ਬਾਜੀ ਸਨਵਰਾ ਦੀ ਲੱਭੀ ਆ ਨਾ ਮੇਰੀ ਲੱਭੀ ਆ। ਅੱਲਾ ਹਾਫਿਜ਼।